का नास। अगली पौड़ी विच भी इसे थॉट नूं अगे सतगुरु लैके चलदे एंड कंटिन्यूज विद द what happens in the lives of those who heed to the divine voice. Guruji says, Sune ईसर बर्मा इंद. Now, ईसर or Vishnu is a symbol of nourishment. Brahma is a symbol of creation. And Indra, as we know, is known as be the king of the gods. So, इथे राज दा symbol है, वो royalty दा symbol है, ਜਾਂ ਕਿੰਗਸ਼ਿਪ ਦਾ ਸਿੰਬਲ ਹੈ ਇੰਦਰ। ਸੋ ਜਦੋਂ ਅਸੀਂ ਸੁਣਨ ਲੱਗ ਜਾਂਦੇ ਵੈਨ ਵੀ ਹੀਡ ਟੂ ਦ ਡਿਵਾਈਨ ਵੌਇਸ ਆਫ ਕੌਨਸ਼ੀਅਸ ਆਫ ਦ ਗॉड ਹੂ ਇਜ਼ ਆਲਵੇਜ਼ ਪ੍ਰੈਜ਼ੈਂਟ ਵਿਦਿਨ ਅਸ, ਜਦੋਂ ਅਸੀਂ ਉਹਦੀ ਗੱਲ ਨੂੰ ਸੁਣਨ ਲੱਗ ਜਾਂਦੇ ਹਾਂ, ਅਮਲ ਵਿੱਚ ਲਿਆਉਣ ਲੱਗ ਜਾਂਦੇ ਹਾਂ, ਇਹ ਫਿਰ ਸਾਡੇ ਅੰਦਰ ਉਹ ਪਾਵਰਸ ਆਉਂਦੀਆਂ ਨੇ, ਉਹ ਸ਼ਕਤੀਆਂ ਆਉਂਦੀਆਂ, ਕਿਹੜੀਆਂ? ਬ੍ਰਹਮਾ ਵਾਲੀ ਸ਼ਕਤੀ, ਟੂ ਕ੍ਰੀਏਟ ਅ ਨਿਊਅਰ ਐਂਡ ਪਿਓਰ ਸੈਲਫ, ਤਾਂ ਕਿ ਅਸੀਂ ਆਪਣੇ ਅੰਦਰ ਇੱਕ ਨਵੀਂ ਸਾਜਣਾ, ਨਵੀਂ ਘਾੜਤ ਕਰ ਸਕੀਏ। ਉਹ ਬ੍ਰਹਮਾ ਵਾਲੀ ਕੁਆਲਿਟੀ ਸਾਡੇ 'ਚ ਆਉਂਦੀ ਹੈ। ਈਸ਼ਰ ਆਪਣੇ ਅੰਦਰ ਨੂੰ ਗੁਣਾਂ ਦੇ ਨਾਲ ਜਿਹੜਾ ਸਿੰਜਣਾ ਜਾਂ ਪਾਲਣਾ ਅਸੀਂ ਕਹਿ ਲਈਏ, ਜਿਹੜੇ ਗੁਣਾਂ ਨੂੰ ਅੰਦਰ ਪਾਲਣ ਦੀ ਸ਼ਕਤੀ ਉਹ ਆ ਜਾਂਦੀ ਹੈ। ਨਹੀਂ ਤੇ ਅਸੀਂ ਵਿਕਾਰਾਂ ਨੂੰ ਪਾਲ ਰਹੇ ਹਾਂ ਅੰਦਰ, ਅਸੀਂ ਨਫ਼ਰਤ ਨੂੰ ਪਾਲ ਰਹੇ ਹਾਂ। ਵੀ ਆਰ ਨਰਿਸ਼ਿੰਗ ਹੇਟਰਡ ਐਂਡ ਐਨਵੀ ਐਂਡ ਜੈਲਸੀ ਐਂਡ ਗ੍ਰੀਡ ਐਂਡ ਆਲ ਦੋਜ਼ ਵਾਈਸਿਸ ਵਿਦਿਨ। So, power to nourish those divine virtues within, it comes when we start heeding to the divine self in the, and we start ruling our own self. ਅਸੀਂ ਆਪਣੇ ਆਪ ਤੇ ਰਾਜ ਕਰਨ ਲੱਗ ਜਾਂਦੇ, ਆਪਣੇ ਮਨ ਤੇ ਰਾਜ ਕਰਦੇ। Otherwise, the corrupt mind has become a king within us, and that's why we are engrossed and indulged in evil things. ਤਾਂ ਅਸੀਂ ਬੁਰਾਈ ਵਿੱਚ ਪੈ ਜਾਂਦੇ ਕਿਉਂਕਿ ਸਾਡਾ ਮਨ ਹੀ ਰਾਜਾ ਬਣ ਬੈਠਾ। ਤੋ ਅਸੀਂ ਆਪਣੇ ਆਪ ਦੇ ਰਾਜੇ ਬਣ ਜਾਂਦੇ, ਅਸੀਂ ਆਪਣੇ ਆਪ ਤੇ ਰਾਜ ਕਰਨ ਲੱਗ ਜਾਂਦੇ, ਕੰਟਰੋਲ ਆ ਜਾਂਦਾ ਸਾਡੇ ਹੱਥ ਵਿੱਚ। ਸੁਣਿਆ ਮੁਖ ਸਾਲਾਹਣ ਮਨ, ਉਹ ਜਿਹੜਾ ਮਨ ਜਿਹੜਾ ਸਾਡਾ ਮੁਖੀ ਹੈ, our mind leads us to every good or bad task. ਸਾਡਾ ਮਾਈਂਡ ਹੀ ਸਾਨੂੰ ਲੀਡ ਕਰਦਾ ਆ, ਉਹੀ ਮੁਖੀ ਹੈ ਸਾਡਾ ਮੁਖ। ਉਹ ਜਿਹੜਾ ਮੰਦੇ ਪਾਸੇ ਲੱਗਾ ਆ, the mind which is our leader, ਜਿਹੜਾ ਸਾਡਾ ਮੁਖੀ ਹੈ, which takes us towards evil things, ਜਿਹੜਾ ਸਾਨੂੰ ਬੁਰੇ ਪਾਸੇ ਲੈ ਕੇ ਜਾ ਰਿਹਾ ਹੈ, ਉਹ ਵੀ ਜਦੋਂ ਅਸੀਂ ਰੱਬੀ ਗਿਆਨ ਨੂੰ ਸੁਣਨ ਲੱਗ ਜਾਂਦੇ ਹਾਂ, when we start heeding to the divine voice, ਉਹ ਵੀ ਸਲਾਹਣ ਚੰਗੇ ਪਾਸੇ ਲੱਗ ਜਾਂਦਾ, towards gratitude and towards appreciation, ਉਹ ਉਸ ਪਾਸੇ ਚੱਲ ਪੈਂਦਾ ਆ। ਸੁਣਿਆ ਜੋਗ ਜੁਗਤ ਤਨ ਭੇਦ, ਤੋ ਇਸ ਤਨ ਦੇ ਅੰਦਰ, ਇਸ ਸਰੀਰ ਦੇ ਅੰਦਰ ਜਿਹੜਾ ਰੱਬ ਵਸਦਾ ਪਿਆ ਆ, when we start heeding to it, ਜਦੋਂ ਅਸੀਂ ਉਹਨੂੰ ਸੁਣਨ ਲੱਗ ਜਾਂਦੇ ਹਾਂ, ਉਹਦੇ ਹੁਕਮ ਨੂੰ ਅਮਲ ਵਿੱਚ ਲਿਆਉਣ ਲੱਗ ਜਾਂਦੇ ਹਾਂ, ਤੇ ਜੋਗ ਦੀ ਜੁਗਤੀ ਆਉਂਦੀ ਹੈ। ਜੋਗ ਮੀਨਸ ਯੂਨੀਅਨ, ਜੋਗ ਹੁੰਦਾ ਦੋ ਚੀਜ਼ਾਂ ਦਾ ਮਿਲਣਾ। ਤੋ ਇਸ ਤਨ ਦੇ ਅੰਦਰ ਜਿਹੜਾ ਰੱਬ ਹੈ ਉਹਦੇ ਨਾਲ ਮਿਲਾਪ, ਟੂ ਮਰਜ ਇਨ ਦੈਟ ਡਿਵਾਈਨ ਹੂ ਇਜ਼ ਆਲਵੇਜ਼ ਪ੍ਰੈਜ਼ੈਂਟ ਵਿਦਿਨ ਅਸ, ਉਸ ਰੱਬ ਦੇ ਨਾਲ ਇੱਕ ਮਿਕਤਾ, ਉਹ ਹੈਗੀ ਹੈ ਜੋਗ। ਉਹਦੀ ਜੁਗਤੀ, ਉਹਦਾ ਰਾਹ, ਦ ਸੀਕ੍ਰੇਟ ਹਾਊ ਟੂ ਮਰਜ ਇਨ ਦੈਟ ਡਿਵਾਈਨ ਵਿਦਿਨ, ਉਹ ਸਾਨੂੰ ਉਦੋਂ ਪਤਾ ਲੱਗਦਾ ਵੈਨ ਵੀ ਸਟਾਰਟ ਹੀਡਿੰਗ ਟੂ ਦ ਲਾਰਡ, ਹੀਡਿੰਗ ਟੂ ਦ ਵੌਇਸ ਆਫ ਕੌਨਸ਼ੀਅਸ। ਜਦੋਂ ਅਸੀਂ ਅੰਦਰਲੇ ਰੱਬ ਦੇ ਹੁਕਮ ਨੂੰ ਮੰਨਣ ਲੱਗ ਜਾਂਦੇ ਹਾਂ, ਫਿਰ ਸਾਨੂੰ ਉਹ ਰਾਹ ਪਤਾ ਲੱਗ ਜਾਂਦਾ, ਵੀ ਰੈਕਗਨਾਈਜ਼ ਦ ਪਾਥ ਟੂ get that union with or to merge with that Lord who is within us towards oneness, ਉਸ ਪਾਸੇ ਅਸੀਂ ਚੱਲ ਪੈਂਦੇ ਹਾਂ। ਸੁਣਿਆ ਸ਼ਾਸਤਰ ਸਿਮਰਤ ਵੇਦ। ਨਾ ਸ਼ਾਸਤਰ ਸਿਮਰਤੀਆਂ ਤੇ ਵੇਦ, ਵੇਦ ਇਜ਼ ਗਿਆਨ, ਸ਼ਾਸਤਰਾਂ ਤੇ ਸਿਮਰਤੀਆਂ 'ਚ ਕੀ ਗਿਆਨ ਹੈ? ਜਿਹਦੇ ਨਾਲ ਅਸੀਂ ਆਪਣੇ ਆਪ ਨੂੰ ਚੰਗਾ ਬਣਾ ਸਕੀਏ, ਅਸੀਂ ਅੰਦਰੋਂ ਪਿਓਰ ਹੋ ਸਕੀਏ। So all that wisdom which is written in all those religious scriptures, it's only dedicated towards, focused towards becoming pure within, ਅੱਛਾ ਅੰਦਰੋਂ ਸਚਿਆਰ ਬਣਨ ਵੱਲ ਹੀ ਉਹ ਸਾਰਾ ਗਿਆਨ ਤੋਰਦਾ ਹੈ। ਜਦੋਂ ਅਸੀਂ ਆਪਣੇ ਅੰਦਰ ਬੈਠੇ ਰੱਬ ਦੇ ਹੁਕਮ ਨੂੰ ਸੁਣਨ ਲੱਗ ਜਾਂਦੇ ਹਾਂ, when we start listening to the divine voice of that Lord, divine voice of that conscience within, then we develop that wisdom, ਸਾਡੇ ਅੰਦਰ ਉਹ wisdom ਜਿਹੜਾ ਉਹ ਗਿਆਨ ਆ ਕੇ ਟਿਕਣ ਲੱਗ ਜਾਂਦਾ ਹੈ, that can liberate us from all those vices, ਜਿਹੜਾ ਸਾਨੂੰ ਵਿਕਾਰਾਂ ਤੋਂ ਮੁਕਤ ਕਰਦਾ ਆ ਤੇ ਸਾਨੂੰ ਇੱਕ ਚੰਗੀ ਸੋਹਣੀ ਜੀਵਨ ਜਾਚ। ਇਹ ਧਰਮ ਗ੍ਰੰਥ ਜੀਵਨ ਜਾਚ ਵਾਸਤੇ ਹੀ ਹੁੰਦੇ ਨੇ, to learn a beautiful way of living. That's why all these scriptures are written. So once you start heeding to divine voice of that conscience within, you learn, you gather that wisdom, how to live your life beautifully. ਉਹ ਅੰਦਰੋਂ ਹੀ ਸਾਨੂੰ ਉਹ ਗਿਆਨ from within ਸਾਨੂੰ ਉਹ ਮਿਲ ਜਾਂਦੀ ਹੈ, ਉਹ wisdom, ਉਹ ਗਿਆਨ ਮਿਲ ਜਾਂਦਾ ਹੈ, ਜਿਹਦੇ ਨਾਲ ਅਸੀਂ ਆਪਣੇ ਇੱਕ ਸੋਹਣੀ ਜੀਵਨ ਜਾਚ ਸਿੱਖ ਲੈਂਦੇ ਹਾਂ। ਨਾਨਕ ਭਗਤਾਂ ਸਦਾ ਵਿਗਾਸ, those who start heeding to the divine
ਵੌਇਸ ਜਿਹੜੀ ਸਾਡੇ ਅੰਦਰ ਡਿਵਾਈਨ ਵਿਲ ਹੈ, ਜਦੋਂ ਅਸੀਂ ਉਹਨੂੰ ਸਬਮਿਟ ਹੋ ਜਾਂਦੇ ਹਾਂ, ਜਦੋਂ ਅਸੀਂ ਰੱਬੀ ਹੁਕਮ ਨੂੰ ਸਮਰਪਿਤ ਹੋ ਜਾਂਦੇ ਹਾਂ, ਭਗਤ ਹੁੰਦੇ ਹਾਂ, ਫਿਰ ਅਸੀਂ ਆਨੰਦ ਵਿੱਚ, ਵਿਗਾਸ ਵਿੱਚ ਰਹਿੰਦੇ ਹਾਂ। ਵਿਗਾਸ ਉਹ ਆਨੰਦ, ਉਹ ਖੁਸ਼ੀ ਜਿਹੜੀ ਆ ਕੇ ਦੁਬਾਰਾ ਨਹੀਂ ਜਾਂਦੀ। that eternal bliss, we start living in that eternal bliss when ਸੁਣਿਆ ਦੁਖ ਪਾਪ ਕਾ ਨਾਸ, when we start listening to that divine voice of conscience within, ਜਦੋਂ ਅਸੀਂ ਆਪਣੇ ਅੰਦਰ ਵਸਦੇ ਰੱਬ ਦੀ ਹੁਕਮ ਨੂੰ ਮੰਨਣ ਲੱਗ ਜਾਂਦੇ ਹਾਂ, ਅਮਲ ਵਿੱਚ ਲਿਆਉਣ ਲੱਗ ਜਾਂਦੇ ਹਾਂ, ਫਿਰ ਸਾਡੇ ਅੰਦਰੋਂ all that suffering which is born out of all those evil thoughts ਉਹ ਖਤਮ ਹੋ ਜਾਂਦੀ ਹੈ। ਜਿਹੜੇ evil thoughts ਨੇ ਉਹ ਵੀ ਖਤਮ ਹੁੰਦੇ, ਪਾਪ ਵੀ ਮੁੱਕਦੇ ਨੇ, ਤੇ ਜਿਹੜੇ ਦੁੱਖ ਨੇ ਉਸ ਨਾਲ ਜੁੜੇ ਹੋਏ all that suffering associated with all those vices and evil thoughts ਉਹ ਵੀ ਖਤਮ ਹੋ ਜਾਂਦੇ ਆ। and only then we start living in eternal bliss. Satguru Guru Nanak Patsha in these two pauris and in the next two pauris he is talking about a life, the changes which happen in our life when we start living according to the divine voice of Lord, of that the God who speaks within us, that voice of conscience कह लो, ਉਹਨੂੰ ਜੋ ਮਰਜ਼ੀ ਕਹਿ ਲਓ, ਉਹਨੂੰ ਰੱਬੀ ਹੁਕਮ ਕਹਿ ਲਓ, ਡਿਵਾਈਨ ਵਿਲ ਕਹਿ ਲਓ, ਉਹ ਪ੍ਰਮਾਤਮਾ ਦੀ ਆਵਾਜ਼, ਉਹ ਗੁਰੂ ਸਤਿਗੁਰੂ ਦੀ ਆਵਾਜ਼ ਜਿਹੜੀ ਸਾਡੇ ਅੰਦਰ ਹੈ, that voice of wisdom, the voice of Guru's wisdom within us, ਉਹ ਜਿੱਧਰ ਗਾਈਡ ਕਰਦੀ, when we start living dedicatedly submitted to that voice, ਜਦੋਂ ਅਸੀਂ ਉਹਨੂੰ ਸਬਮਿਟ ਹੋ ਕੇ, ਸਮਰਪਿਤ ਹੋ ਕੇ ਜੀਉਂਦੇ ਹਾਂ, then ਨਾਨਕ ਭਗਤਾਂ ਸਦਾ ਵਿਗਾਸ, we live in that eternal bliss, ਅਸੀਂ ਆਨੰਦ ਵਿੱਚ, ਖੇੜੇ ਵਿੱਚ, ਵਿਗਾਸ ਵਿੱਚ ਜੀਉਂਦੇ ਹਾਂ, ਕਿਉਂਕਿ ਅੰਦਰੋਂ ਦੁੱਖਾਂ ਤੇ ਪਾਪਾਂ ਦਾ ਨਾਸ਼ ਹੋ ਜਾਂਦਾ। ਪਾਪ ਉਹ ਜਿਹੜੇ ਵਿਕਾਰਾਂ ਕਰਕੇ ਨੇ, ਤੇ ਦੁੱਖ ਵੀ ਉਹ ਜਿਹੜੇ ਅੰਦਰ ਵਿਕਾਰਾਂ ਕਰਕੇ ਸਾਡੇ ਅੰਦਰ ਪਏ ਹੋਏ ਨੇ, and then we start living in ਇੱਕ ਅੰਦਰ ਸੁੱਖ, ਇੱਕ ਪੀਸ ਬਣ ਜਾਂਦਾ ਆ।